اعوذ باللہ من الشیطان الرجیم، بسم اللہ الرحمن الرحیم۔ السلام علیکم دوستو، امید ہے سب دوست، سب بھائی، سب ویور خیریت نال ہو دے۔ دوستو آج تہاڈے واسطے دو جانوراں دی ویڈیو لے کے آئے ہیں۔ دو گاواں نے، دوویں سو گئیاں نے، ایک مگر وچھی ایک مگر وچھا ہے، دوویں فروخت ہو گئیاں نے۔ انہاں دی چوائی دی ویڈیو، انہاں دی سونے دی ویڈیو، انہاں دی لوڈنگ دی ویڈیو مکمل اس ویڈیو تہانوں دکھان دے۔ انشاءاللہ جانور دوویں ٹاپ کلاس دے، جنہاں وی لے نے، جس بندے وی لے نے، اللہ پاک مالکہ سمیت، سائیاں سمیت انہاں جانوراں دی زندگی کرے، انہاں نوں نصیب کرن۔ اور شوق والیاں گاواں نے، سائیاں نے وی شوق تو لیندے پیندے نے، کوئی انہاں دا بزنس کو نہیں کہ مثلا بزنس طور کر کے کہ اسی، لیکن شوق تو مال بدے ہیں سائیاں، اللہ نصیب کرے ان دی۔ دوستو اج تاریخ ہے 6/12 مہینہ 2019، دن جمعہ۔ دوستو میرا نام عمران اسلم وڈیچ ہے، میں بیسیکلی سعودی عرب ہونا۔ کافی دوستوں پتہ ہے، کئی دوست نویں ایڈ ہو رہے ہیں۔ دوستو آئی صاحب دی پوری کوشش ہوندی ہے اچھے تو اچھا جانور لے کے آن، اچھے تو اچھا جانور تہاڈے واسطے، تہانوں وکھان واسطے، تہاڈے دین واسطے۔ دوستو جتھے کوئی بندہ اچھا جانور دستا ہے اتھے پہنچ جاندے ہیں جی، لینے دینے اگا نصیب ہوندے نے، اساں وی تے تساں وی۔ لیکن دوستو انشاءاللہ پوری ایمانداری نال، پورے طریقے نال، پراپر طریقے نال کام کرنے پے ہیں، انشاءاللہ کردے رہواں گے۔ تے الحمدللہ، الحمدللہ، اللہ پاک دا شکر ہے، ایسی ایسی گاں حاجی ہوری لے کے آ رہے نے کہ جیڑی دساں دساں پنڈا چ پھر پھر کے لیاں۔ ماشاءاللہ ماشاءاللہ دوستو، جتنی کوئی چنگی گاں ساڈے چینل تے لگدی ہے، ساڈے ڈیرے تے آندی ہے، ساڈے فارم تے آندی، بہت گھٹ لوگاں تے۔ انشاءاللہ اپنی پوری کوشش ہے دوستو، کرنے وی ہاں۔ باقی اج وی کئی واری ڈنگر وچ ہوندے نے گھٹ قیمتاں دے، وی ہولے ڈنگر وی ہوندے نے، تے او کہندے نے پتر کے ماڑے بندے وی آ۔ ہر طرح دا جانور لینا چاہیے بیٹے، کوشش پوری کرنے ہاں چنگے تو چنگا لیے، لیکن ہر طرح دا مناسب قیمت دا وی چنگا جانور لبے تاں وی لینا پیندا، لینا ہے، انشاءاللہ لیندے رہواں گے۔ باقی ہے دو گاواں نے دوستو، بہت جائز قیمت دی، مناسب قیمت دی گاواں سن دی، 2,80,000 روپیہ انہاں دی ڈیمانڈ سی جی مختصر جی۔ باقی اللہ پاک مالکاں نوں نصیب کرے جی، چونیاں پیڑیاں چکڑیاں دے، اللہ انہاں دے سال امے کرے جی، سائیاں سمیت جی۔ دوستو اے گاں سفید سوئی آئی سی ساڈے کول، اتھے سوئی سی جتھوں لئی اساں، اتھے آ جی ہوندے سامنے جی، تے اتھے ایک چوائی کیتی سن نے، پھر دوجی گھر آ کے چوائی کیتی سن نے، تے ماشاءاللہ جی اچھی گاں ہے، تھن جڈے والی دودھ راج گاں کو، دیاڑ دو دی گاں سوئی چٹی ہے دوستو، وچھی مگر دے۔ ایک اور دوستو چولستانی فرید ان کراس ویڑے، وہ رات سو گئی سی، انہیں دے چھڈی سی کل دی، رات سوئی ہے دوستو ساڈے کول، شامی پھر لوڈنگ نہیں کرائی کہ جیر شیر سٹ لے تازی سوئی، کہ جیر شیر ڈنگر پا لے، پھر چوائی شوائی کر کے، ہولی کر کے، پھر وہ گاں لوڈ کرائی۔ دوستو ماشاءاللہ دوستو الحمدللہ، اللہ پاک دا شکر ہے دوستو، جتنا ادا کری ہونا کام ہے جی، کہ جانور دوستو لے کے آنے ہاں، لوڈنگ تو لے کے تے کار بندیاں دے پہنچانے تک، اسی ویڈیو تصویراں مکمل معلومات بندے دینے ہاں، جتنی کو سہولت دے سکیے دینے ہاں۔ اس تو علاوہ جڑے دوست جاندے نے انہاں نوں اتھے رہائش ملدی ہے، کھانا پینا جو کچھ اسی کر سکنے ہاں ساڈے واسطے، وہ صاحب ہوندے نے آئی صاحب واسطے، ہے نہیں کہ کسے لیا جانور لینا ہے نہیں لینا، کوئی مسئلہ کوایا گیا اگے پیچھے، انشاءاللہ جی تابے دار ہاں سب دوستاں دے۔ باقی دوستو اللہ پاک خیر کرے، جو جانور جس بندے دے نصیب وچ اس لے جانا، جس جانور دا جتھے دانا پانی ہے، جتھے انہیں کھانا جا کے پٹھا ونڈا، انہیں جا کے کھانا۔ کچھ جانوراں دا ساڈے کول آیا ہوندا اتھوں کھا کے کرے دے کرے جاندے نے، پورے پاکستان دے جانور جا رہے ہیں دوستو،
ਅੱਲਾ ਪਾਕ ਸਭ ਨੂੰ ਨਸੀਬ ਕਰੇ ਜੀ, ਚੋਣੀਆਂ ਪੀਣੀਆਂ ਚੁਗਣੀਆਂ ਦੇ ਅੱਲਾ ਸਾਹ ਲੰਮੇ ਕਰੇ ਜੀ। ਜਿਹੜਾ ਦੋਸਤ, ਜਿਹੜਾ ਭਾਈ ਜਿਸ ਮਕਸਦ ਵਾਸਤੇ ਜਾਨਵਰ ਲੈਂਦਾ, ਉਹਦਾ ਅੱਲਾ ਪਾਕ ਉਹਦੇ ਪੂਰੇ ਕਰੇ। ਦੋਸਤੋ ਦੁਆ ਗੋ ਹਾਂ ਅਤੇ ਦੁਆਵਾਂ ਦੇ ਤਲਬਗਾਰ ਵੀ ਹਾਂ। ਦੋਸਤੋ ਦੁਆਵਾਂ ਯਾਦ ਰੱਖਿਆ ਕਰੋ, ਭੁੱਲਿਆ ਮਤ ਕਰੋ ਜੀ। ਅਤੇ ਦੁਆ ਕਰਨੇ ਆ ਦੋਸਤੋ ਜੀ, ਇਸ ਚੈਨਲ ਤੋਂ, ਇਸ ਡੇਰੇ ਤੋਂ, ਭਾਈ ਸਾਹਿਬ ਤੋਂ, ਮੇਰੇ ਤੋਂ, ਜੇ ਕਿਸੇ ਬੰਦੇ ਨੂੰ ਕੋਈ ਫਾਇਦਾ ਹੈ ਵੇ ਤਾਂ ਯਾ ਅੱਲਾ ਪਾਕ ਸਾਡੇ ਵਾਸਤੇ, ਤੁਹਾਡੇ ਵਾਸਤੇ, ਹਾਜੀ ਸਾਹਿਬ ਵਾਸਤੇ, ਇਸ ਚੈਨਲ ਵਾਸਤੇ ਯਾ ਅੱਲਾ ਪਾਕ ਆਸਾਨੀਆਂ ਪੈਦਾ ਕਰ ਦੇ ਕਿ ਸਾਨੂੰ ਤੁਹਾਨੂੰ ਜਾਨਵਰ ਲੈਣਾ ਦੇਣੇ 'ਚ ਅੱਲਾ ਪਾਕ ਹੋਰ ਆਸਾਨੀਆਂ ਪੈਦਾ ਕਰੇ। ਦੋਸਤੋ ਸਾਡਾ ਫਾਇਦਾ, ਤੁਹਾਡਾ ਫਾਇਦਾ, ਫਾਰਮਰਾਂ ਦਾ ਫਾਇਦਾ, ਬਹੁਤ ਸੇ ਲੋਕਾਂ ਦਾ ਫਾਇਦਾ ਜੀ ਹੋ ਰਿਹਾ ਜੀ। ਬਹੁਤ ਸ਼ੁਕਰੀਆ ਜੀ ਸਭ ਦੋਸਤਾਂ ਦਾ ਜੀ। ਅਤੇ ਇਨਸ਼ਾਅੱਲਾ ਦੋਸਤ, ਇਨਸਾਨ ਕੋਸ਼ਿਸ਼ ਕਰਦਾ ਹੈ, ਕੋਸ਼ਿਸ਼ ਕਰ ਸਕਦੇ ਹਾਂ, ਕਰਨੇ ਪਏ, ਜਿੰਨਾ ਕੁ ਕਰ ਸਕਦੇ ਹਾਂ। ਦੋਸਤੋ ਹੁਣ ਦੇਖਿਓ, ਰਾਤ ਨੂੰ ਗਾਂ ਸੂਈ ਹੈ ਜੀ, ਭਾਈ ਸਾਹਿਬ ਬੈਠੇ ਰਹੇ ਨੇ, ਬੰਦਾ ਬੈਠਾ ਰਿਹਾ, ਚੁਆਈ ਕਰਾਈ ਹੈ, ਵੀਡੀਓ ਬਣਾਈਆਂ ਨੇ, ਕਿਉਂ ਕਿ ਮਾਲਕਾਂ ਜਿਨ੍ਹਾਂ ਲਈ ਉਹਨਾਂ ਨੂੰ ਤਸੱਲੀ ਹੋਵੇ ਭਾਈ ਜੀ, ਸਾਥੀ ਸਾਡੀ ਗਾਂ ਸਾਂਭੀ ਸਾਈਆਂ, ਇੰਜਨ ਇਹਨੇ ਬੱਧੀ ਰੱਖੀ, ਸੁਬਹਾ ਲੋਡਿੰਗ ਕਰਾਈਏ ਤਾਂ ਵੀ ਭਾਈ ਜੀ ਖੈਰੀ ਮੇਰੀ ਜਿੰਨੀਆਂ ਜਾਗਦੀਆਂ ਮਾਸ਼ਾਅੱਲਾ ਜੀ, ਸਿਹਤਮੰਦ ਲਦਾਨੇ ਪਿਆ ਤੁਹਾਡਾ ਮਾਲ, ਅੱਲਾ ਤੁਹਾਨੂੰ ਨਸੀਬ ਕਰੇ। ਬਾਕੀ ਦੋਸਤੋ ਜਾਨਵਰ ਸਾਡੇ ਕੋਲ ਆਉਂਦੇ ਨੇ, ਕੱਚੀਆਂ ਗਾਵਾਂ ਸੂਈਆਂ ਹੁੰਦੀਆਂ ਨੇ, ਵੱਕਦੀਆਂ ਹੁੰਦੀਆਂ ਨੇ, ਗੱਡੀਆਂ ਦੇ ਇਹਨਾਂ ਧੱਕੇ ਲੱਗੇ ਹੁੰਦੇ ਨੇ ਦੋਸਤੋ, ਅਤੇ ਇਹ ਕਿੰਨੇ ਕੁ ਦੁੱਧ ਨੇ ਇਹ ਤਾਂ ਦੋਸਤੋ, ਗਾਵਾਂ ਬੜੇ ਦੁੱਧ ਆਲੀਆਂ, ਬੜੀਆਂ ਨਸਲੀ ਗਾਵਾਂ ਭਾਈ ਸਾਹਿਬ ਲੈ ਕੇ ਆਉਂਦੇ ਨੇ ਦੋਸਤੋ। ਦੋਸਤੇ ਦੇਣੀਆਂ ਦੋਸਤੋ 10 ਦਿਨ, 15 ਦਿਨ, 20 ਦਿਨ ਜਾਨਵਰ ਜਿਵੇਂ ਜਿਵੇਂ ਤਿਆਰੀ ਕਰਦਾ, ਜਿਵੇਂ ਜਿਵੇਂ ਜਾ ਕੇ ਰੈਸਟ ਕਰਦਾ, ਸਾਹ ਲੈਂਦਾ, ਆਉਂਦੇ ਆ ਦੋਸਤੋ, ਸੁਣਦੇ ਆ ਬਾਲਟੇ ਨਹੀਂ ਭਰਨ ਲੱਗ ਪੈਂਦੀਆਂ, ਲੇਕਿਨ ਮਾਸ਼ਾਅੱਲਾ ਦੋਸਤੋ ਦੇਣੀਆਂ ਨੇ, ਅਲਹਮਦੁਲਿਲਾ, ਅੱਲਾ ਤੇਰਾ ਸ਼ੁਕਰ ਹੈ। ਭਾਈ ਸਾਹਿਬ ਨੂੰ ਗਾਂ ਦੀ ਪਹਿਚਾਣ ਹੈ, ਨਾਲ ਸੇਠ ਸਾਹਿਬ ਨੇ, ਉਹਨਾਂ ਦੀ ਵੀ ਜ਼ਿੰਦਗੀ ਲੰਘ ਗਈ ਹੈ, 60-60 ਸਾਲ ਦੇ ਹੋਏ ਨੇ। ਕਈ ਵਾਰੀ ਹੋਈ ਗੱਲ ਕਿ ਭਾਈ ਸਾਹਿਬ ਮਾਸ਼ਾਅੱਲਾ ਬੰਦਿਆਂ ਨੇ ਕਿ ਬੜਾ ਬੜਾ ਚੰਗਾ ਜਾਨਵਰ ਲੈ ਕੇ ਆਉਂਦੇ ਹੋ, ਅਤੇ ਮਾਸ਼ਾਅੱਲਾ ਜੀ ਬਾਬੇ ਅੱਲਾ ਪਾਕ ਦੋਵਾਂ ਜ਼ਿੰਦਗੀ ਦੇ ਸਿਹਤ ਦੇ ਨੇ ਜੀ। ਅਤੇ ਕਈ ਵਾਰੀ ਕਹਿੰਦੇ ਹੈ ਨਹੀਂ, ਅਸੀਂ ਬੁੱਢੇ ਹੋ ਗਏ ਹਾਂ ਹੁਣ, ਮੈਂ ਕਹਿੰਦਾ ਨਹੀਂ, ਇੰਝ ਨਾ ਆਖਿਆ ਕਰੋ, ਹਾਲੇ ਬੜਾ ਸਫ਼ਰ ਹੈ, ਅਤੇ ਅੱਗੋਂ ਹੱਸ ਜਾਂਦੇ ਨੇ। ਬਾਕੀ ਦੋਸਤ ਕਈ ਕਹਿੰਦੇ ਨੇ ਅੱਜ ਸਾਹਿਬ ਮਾਸ਼ਾਅੱਲਾ ਬੜੀ ਪਹਿਚਾਣ ਹੈ, ਜਾਨਵਰ ਬੜਾ ਬੜਾ ਅੱਛਾ ਲੈ ਕੇ ਆਉਂਦੀ, ਬੜੀ ਬੜੀ ਚੰਗੀ ਗਾਂ ਆਉਂਦੀ ਹੈ। ਅਤੇ ਉਹ ਚਾਚਾ ਸੇਠ ਸਾਹਿਬ ਕਹਿੰਦੇ, ਪੁੱਤਰਾ ਇੰਝੇ ਤਾਂ ਨਹੀਂ ਚਿੱਟੇ ਹੋ ਗਏ, ਜ਼ਿੰਦਗੀ ਗੁਜ਼ਰ ਗਈ ਅੱਜ ਸਾਹਿਬ ਦੀ, ਅਤੇ ਉਹਨਾਂ ਦੀ ਮਾਲੇ 'ਚ ਮਾਲ ਲੈਂਦੇ ਆ ਦਿੰਦੇ ਆ ਜੀ, ਅੱਲਾ ਪਾਕ ਦੀ ਸਾਹ ਲੰਮੇ ਕਰਨ ਜੀ। ਲੇਕਿਨ ਦੋਸਤੋ ਕਈ ਵਾਰੀ ਇਨਸਾਨ ਇਹ ਭੁੱਲ ਵੀ ਜਾਂਦਾ, ਗਲਤੀ ਵੀ ਹੋ ਜਾਂਦੀ ਹੈ, ਸਾਰੇ ਕੰਮ ਚੰਗੇ ਚੰਗੇ ਦੋਸਤੋ ਭੁੱਲ ਜਾਂਦੇ ਜੀ, ਬਹੁਤ ਦੇਖੇ ਨੇ ਬੰਦੇ ਭੁੱਲਦੇ, 5-5, 6-6 ਬੰਦੇ ਇਕੱਠੇ, ਬੜੇ ਬੜੇ ਖਿਲਾੜੀ ਇਕੱਠੇ ਦੇਖੇ ਨੇ, ਵਪਾਰੀ ਸਾਨ ਵਪਾਰੀ ਖਿਲਾੜੀ ਭੁੱਲ ਜਾਂਦੇ, ਹੋ ਜਾਂਦਾ ਕੋਈ ਨਹੀਂ, ਨਫੇ ਨੁਕਸਾਨ ਘਾਟੇ ਵਾਧੇ ਸਭ ਨਾਲ ਨੇ ਦੋਸਤੋ। ਅੱਲਾ ਖੈਰ ਕਰੇ ਦੋਸਤੋ, ਜੀਆਂ 'ਚ ਖੈਰ ਹੋਣੀ ਚਾਹੀਦੀ ਮਾਲੇ 'ਚ, ਅੱਲਾ ਮਾਫ਼ ਕਰੇ ਸਖਤੀਆਂ ਮੁਸੀਬਤਾਂ ਤੂੰ ਪਰੇਸ਼ਾਨੀਆਂ ਤੂੰ ਦੋਸਤੋ। ਦੋਸਤੋ ਇਹ ਵਹਿੜ ਦੂਜਣ ਚੋਲਸਤਾਨੀ ਫਰੀਦੀਨ ਕਰਾਸ ਹੈ, ਸੂ ਗਈ ਸੀ ਸਾਡੇ ਕੋਲ ਦੋਸਤੋ, ਇਸ ਵੱਛਾ ਦਿੱਤਾ ਮਾਸ਼ਾਅੱਲਾ, ਜਿਸ ਤਰ੍ਹਾਂ ਆਪਣਾ ਰੰਗ ਸੂ, ਇਸੇ ਤਰ੍ਹਾਂ ਦਾ ਵੱਛਾ ਦਿੱਤਾ ਸੂ, ਅਤੇ ਮਾਸ਼ਾਅੱਲਾ ਜੀ ਖੈਰ ਖਰੀਦ ਨੇ ਸੂ ਗਈ ਸੀ, ਜੇਰ ਇਹਨੇ ਰਾਤੀ ਸਾੜ ਦਿੱਤੀ ਸੀ। ਕੋਸ਼ਿਸ਼ ਕਰਿਆ ਕਰੋ ਦੋਸਤੋ, ਜਾਨਵਰ ਜਿਸ ਟਾਈਮ ਸੂਵੇ ਕਿ ਉਹਦੇ ਕੋਲ ਬਵੋ, 2-3 ਘੰਟੇ, 4 ਘੰਟੇ, ਬੱਚੇ ਨੂੰ ਦੁੱਧ ਪਿਆਓ, ਫੋਰੀ ਬੋਲਾ ਜਿੰਨਾ ਪੀ ਸਕੇ, ਜਾਨਵਰ ਬਵੇ, ਜਾਨਵਰ ਨੂੰ ਹੌਲਾ ਕਰੋ, ਜੇ ਜਾਨਵਰ ਦਾ ਪਤਾ ਲੱਗ ਰਿਹਾ ਹੁੰਦਾ ਕਿੰਨਾ ਕੁ ਜਾਨਵਰ ਥੱਲੇ ਬੋਲਿਆ, ਬਾਲਟੀ ਹੈ, 2-2.5 ਬਾਲਟੀਆਂ ਨੇ, ਜਿੰਨਾ ਵੀ ਹੈ ਬਾਲਟੀ 1.5 ਕੱਢ ਲਓ, ਫਿਰ ਜਾਨਵਰ ਬਹਿ ਸਕੇ। ਇਸੇ ਤਰ੍ਹਾਂ ਹਾਈ ਸਾਹਿਬ ਕਰਦੇ ਨੇ, ਜਾਨਵਰ ਹੌਲਾ ਕਰ ਲੈਂਦੇ ਨੇ, ਇੱਕ ਵਾਰੀ ਫਿਰ ਚੁਆਈ ਕਰ ਲੈਂਦੇ ਨੇ ਕਿ ਜਾਨਵਰ ਬਵੇ, ਜੇਰ ਸੱਟੇ, ਫਲ ਬੰਨ ਲਓ, ਜੇ ਜਾਨਵਰ ਘੰਟੇ 1.5 ਸਮਝੋ ਜੇਰ ਨਹੀਂ ਤੁਰੀ, ਫਿਰ ਟੀਕਾ ਲਾ ਲਓ, ਗੋਲੀਆਂ ਦੇ ਲਓ, ਹੋਰ ਜਿਹੜਾ ਕਰ ਸਕੋ ਕਿ ਜਾਨਵਰ ਜੇਰ ਸੱਟੇ। ਜਾਨਵਰ ਦੋਸਤੋ ਗਰਮ ਹੁੰਦਾ, ਤਾਜ਼ਾ ਸੂਇਆ ਹੁੰਦਾ, ਅਤੇ ਆਵਾਜ਼ ਨਾ ਲੱਗੇ ਜਾਨਵਰ ਨੂੰ, ਠੀਕ ਹੈ ਪੱਠੇ ਵੰਡਾ ਅੱਗੇ ਸੱਟੋ, ਖਾਏ ਡੰਗਰ ਰੱਜੇ, ਪਾਣੀ ਛਾਣੀ ਡਾਓ, ਲੇਕਿਨ ਗਰਮ ਪਾਣੀ ਕੋਸ਼ਿਸ਼ ਕਰੋ, ਪਾਣੀ ਨਿਮਕ ਸੱਟ ਲਓ ਦੋਸਤੋ, ਫਿਰ ਲੇਟ ਹੋ ਜਾਵੇ ਜਾਨਵਰ ਫਿਰ ਜੇਰ ਨਹੀਂ ਸੱਟਦਾ, 4-5 ਘੰਟੇ ਵੀ ਲੇਟ ਹੋ ਜਾਵੇ ਫਿਰ ਜਾਨਵਰ ਜੇਰ ਨਹੀਂ ਸੱਟਦਾ, ਮਤਲਬ ਫਿਰ ਗੋਲੀਆਂ ਜਾਂ ਟੀਕਾ ਐਕਸੀਟੇਸ਼ਨ ਲਾਉਂਦੇ ਨੇ, ਅਤੇ ਉਹਦੇ ਨਾਲ ਵੀ ਜਾਨਵਰ ਜੇਰ ਨਾ ਸੱਟੇ, ਫਿਰ ਜਾਨਵਰ ਨੂੰ ਭਜਾਉਂਦੇ ਨੇ, ਲੂਣ ਮਾਰਦੇ ਨੇ, ਜਵੈਣ ਵਗੈਰਾ ਦਿੰਦੇ ਨੇ, ਕਿ ਜਾਨਵਰ 2-3-4 ਘੰਟੇ ਅਖੀਰ ਦੇ ਅੰਦਰ ਅੰਦਰ ਜੇਰ ਸੱਟੇ, ਜੇ ਨਹੀਂ ਸੱਟਦਾ ਤਾਂ ਫਿਰ ਜਾਨਵਰ ਦੀ ਮੁਸ਼ਕਲ ਹੋ ਜਾਂਦੀ ਦੋਸਤੋ। ਅਤੇ ਪੂਰੀ ਕੋਸ਼ਿਸ਼ ਕਰਦੇ ਨੇ ਦੋਸਤੋ, ਪੂਰੀ ਤਿਆਰ ਜਾਗਣਾ ਪਵੇ, ਜਾਗਦੇ ਨੇ, ਵਡੇਰੇ ਹੈ ਨੇ ਪਰ ਫਿਰ ਵੀ ਕਿ ਕਹਿੰਦੇ ਨੇ ਕਿ ਪੁੱਤਰਾ ਜਿੰਨਾ ਕਰ ਸਕਾਂ ਦੇ ਇਨਸ਼ਾਅੱਲਾ ਕਰਾਂਗੇ, ਬੰਦਿਆਂ ਦੀਆਂ ਮਾਨਤਾਂ ਹੁੰਦੀਆਂ ਨੇ, ਆਪਣੇ ਵੱਲ ਪੂਰੀ ਕੋਸ਼ਿਸ਼ ਕਰਨਾ ਹੈ ਦੋਸਤੋ, ਅਗਰ ਨਸੀਬ ਨੇ। ਅੱਲਾ ਪਾਕ ਜੀ ਸਾਈਆਂ ਸਮੇਤ ਗਾਵਾਂ ਦੀ ਜ਼ਿੰਦਗੀ ਕਰੇ ਜੀ, ਦੁਆ ਗਾਵਾਂ ਦੋਸਤੋ, ਚੁਆਈ ਦੇਖਿਓ ਗਾਂ ਨੇ, ਮਾਸ਼ਾਅੱਲਾ ਜੀ ਦੋਸਤੋ ਗਾਂ 2-2.5 ਬਾਲਟੀਆਂ ਬੋਲਾ ਸੀ ਵੈੜ ਦਾ,
ਬਹੁਤ ਆਲਾ ਸ਼ਾਇਦ ਦੋਸਤੋ, ਅਗਲਿਆਂ ਦੇ ਨਸੀਬ ਨੇ ਗਾ ਅਤੇ ਅੱਛੀ ਸ਼ਾਇਦ ਦੋਸਤੋ, ਬਹੁਤ ਆਲਾ ਚੀਜ਼ ਲੈਣੇ ਦੇਣੇ ਦੋਸਤੋ ਨਸੀਬ ਹੁੰਦੇ ਨੇ ਅਤੇ ਆਪਣੀ ਪੂਰੀ ਕੋਸ਼ਿਸ਼ ਕਰਨੇ ਪਏ ਹਾਂ ਅਤੇ ਇਨਸ਼ਾਅੱਲਾ ਅੱਲਾ ਪਾਕ ਦੇ ਹੁਕਮ ਨਾਲ ਕਰਦੇ ਰਹਾਂਗੇ ਦੋਸਤੋ। ਇਸ ਤੋਂ ਇਲਾਵਾ ਆਈ ਸਾਹਿਬ ਕੋਲ 8-10 ਗਾਵਾਂ ਖੜੀਆਂ ਨੇ, ਕਿਸੇ ਦੋਸਤ ਕਿਸੇ ਭਾਈ ਨੂੰ ਚਾਹੀਦੀ ਹੁਣ ਰਾਬਤਾ ਕਰ ਸਕਦਾ। ਇੱਕ ਵੈੜ ਤੇ ਜਰਸੀ ਖੜੀ ਦੋਸਤੋ, ਆਊਟ ਕਲਾਸ ਵੈੜੀ ਖੜੀ ਹੈ ਸੋਹਣੀ, ਜਿਹਨੂੰ ਸ਼ੌਕ ਕਹਿੰਦੇ ਨਾ, ਕਿਸੇ ਬੰਦੇ ਸ਼ੌਕ ਕਰਨਾ ਹੋਵੇ ਨਾ ਗਾਂ ਰੱਖਣ ਦਾ, ਵੈੜੀ ਰੱਖਣ ਦਾ, ਰਾਬਤਾ ਕਰ ਲਏ, ਵੱਛੀ ਆਈਂਦੀ ਹੈ ਕਿ ਯਾਦ ਕਰੇ ਦਾ ਜ਼ਿੰਦਗੀ 'ਚ ਕਿ ਯਾਰ ਕੋਈ ਵੱਛੀ ਆਈ ਸੀ ਸਰਗੋ ਦੀ ਵੜੈਚਾਂ ਦੇ ਕਰੂੰ, ਹਾਜੀ ਹੋਰਾਂ ਦੇ ਕਰੂੰ, ਬਾਬਿਆਂ ਦੇ ਕਰੂੰ, ਕਿਸੇ ਦੋਸਤਾਂ ਵੇਖੀ ਵੀ ਹੋਣੀ ਲਾਖੀ ਵੈੜ ਹਲੀ ਕੱਚੀ ਵੈੜੀ 10-15 ਦਿਨ, ਲੇਕਿਨ ਸੋਹਣਾ ਜਾਨਵਰ ਪਹਿਲਾਂ ਸੂਵੇ ਹਲੀ ਦੋਸਤੋ। ਅਤੇ ਜਿਵੇਂ ਜਿਵੇਂ ਅੱਗੋਂ ਗਾਂ ਬਣੀ ਇਨਸ਼ਾਅੱਲਾ ਥਣ ਚੱਡਾ ਵੱਖੋ ਵੱਖ ਥਣ ਪੀੜੀ ਆੜ ਪਿਛਾਂ ਅਤੇ ਚੱਡਾ ਜਰਸੀ ਫਰੀਜ਼ੀਅਨ ਕ੍ਰਾਸ ਵੈੜੀ ਦੋਸਤੋ, ਬਹੁਤ ਸੋਹਣੀ ਵੈੜ ਚੋਗੀ ਮੂੰਹ ਚੂਹੇ ਸੁਣੇ ਵਾਲੀ, ਕਿਸੇ ਦੋਸਤ ਨੂੰ ਚਾਹੀਦੀ ਹੋਈ ਰਾਬਤਾ ਕਰਿਓ ਇਨਸ਼ਾਅੱਲਾ ਜੀ। ਸਭ ਦੋਸਤਾਂ ਦਾ ਬਹੁਤ ਸ਼ੁਕਰੀਆ ਜੀ ਦੋਸਤੋ, ਵੀਡੀਓ ਲਾਈਕ ਕਰ ਛੱਡਿਓ, ਹੋ ਸਕੇ ਕਮੈਂਟ ਕਰ ਦਿਓ, ਸ਼ੇਅਰ ਕਰ ਛੱਡਿਓ, ਤੁਹਾਡੇ ਪੈਸੇ ਕੋਈ ਨਹੀਂ ਲੱਗਦੇ, ਸਾਡੀ ਹੌਸਲਾ ਅਫਜ਼ਾਈ ਹੋ ਜਾਂਦੀ ਦੋਸਤੋ। ਅਤੇ ਵੀਡੀਓ ਦੇਖੋ ਦੋਸਤੋ, ਵਾਚ ਕਰੋ ਗਾਵਾਂ ਦੀ ਲੋਡਿੰਗ ਦੀ ਵੀਡੀਓ ਐਂਡ 'ਤੇ ਦੋਸਤੋ, ਗਾਵਾਂ ਗਈਆਂ ਨੇ, ਲੋਡ ਹੋ ਚੁੱਕੀਆਂ ਨੇ, ਉਮੀਦ ਦੇ ਮਾਲਕਾਂ ਕੋਲ ਪਹੁੰਚਣ ਵਾਲੀਆਂ ਵੀ ਹੋਣੀਆਂ ਦੋਸਤੋ, ਕਿ ਸੁਬਹਾ ਸੁਬਹਾ ਉਹਨਾਂ ਕੋਲ ਪਹੁੰਚ ਜਾਣ, ਸਫ਼ਰ ਬਹੁਤ ਸੀ ਜਿੱਥੇ ਗਈਆਂ ਜੀ। ਅੱਲਾ ਖੈਰ ਕਰੇ ਦੋਸਤੋ, ਮਾਸ਼ਾਅੱਲਾ ਜੀ, ਮਾਸ਼ਾਅੱਲਾ ਮਾਸ਼ਾਅੱਲਾ ਕਰ ਛੱਡਿਓ ਦੋਸਤੋ, ਬਹੁਤ ਆਲਾ ਵੈੜੀ ਬਹੁਤ ਹੀ ਆਲਾ, ਜਿਹਨੂੰ ਕਹਿੰਦੇ ਨੇ ਚੰਗੀਆਂ ਉਹਨਾਂ ਵਿੱਚੋਂ 12 ਮਹੀਨੇ ਦੁੱਧ ਦੇਣੇ ਲਿਖਾਏ। ਖੈਰ ਦੋਸਤੋ, ਅੱਲਾ ਪਾਕ ਖੈਰ ਕਰੇ, ਅੱਲਾ ਪਾਕ ਸਾਰੀਆਂ ਨਸੀਬ ਕਰੇ ਜੀ, ਖੈਰ ਹੋਣੀ ਚਾਹੀਦੀ। ਬਹੁਤ ਸ਼ੁਕਰੀਆ ਜੀ ਸਭ ਦੋਸਤਾਂ ਦਾ, ਦੁਆਵਾਂ ਯਾਦ ਰੱਖਣਾ, ਆਪਣਾ ਖਿਆਲ ਰੱਖਣਾ ਜੀ, ਫੀ ਮਾਨ ਇਲਾ ਜੀ, ਰੱਬ ਰਾਖਾ, ਇਨਸ਼ਾਅੱਲਾ ਇੱਕ ਨਵੀਂ ਵੀਡੀਓ ਨਾਲ ਫਿਰ ਮਿਲਾਂਗੇ, ਇੰਤਜ਼ਾਰ ਕਰਨਾ, ਆਪਣਾ ਚੈਨਲ ਮਵੇਸ਼ੀ ਮੰਡੀ ਨੂੰ ਲਾਈਕ ਕਰਨਾ ਮਤ ਭੁੱਲਿਆ ਕਰੋ, ਸਬਸਕ੍ਰਾਈਬ ਕਰ ਲਓ, ਜਿਹੜੇ ਦੋਸਤ ਨਵੇਂ ਹੋ ਇਨਸ਼ਾਅੱਲਾ ਤੁਹਾਡੇ ਵਾਸਤੇ ਨਵੀਂ ਤੋਂ ਨਵੀਂ ਵੀਡੀਓ ਆਉਂਦੀ ਰਹੇ ਜੀ। ਕਿਸੇ ਦੋਸਤ ਨੂੰ ਕੋਈ ਜਾਨਵਰ ਚਾਹੀਦਾ ਹੋਵੇ ਰਾਬਤਾ ਕਰ ਸਕਦਾ, ਉਸ ਤੋਂ ਇਲਾਵਾ ਸਰਗੋਧੇ ਦੇ ਏਰੀਏ 'ਚ ਕਿਸੇ ਕੋਲ ਗਾਂ ਚੰਗੀ ਹੋਵੇ, ਚੰਗੀ ਜਿਹਨੂੰ ਆਖੀਦਾ ਨਾ ਚੰਗੀ, ਕਿਸੇ ਗਾਂ ਦਾ ਬੱਚਾ, ਤਾਂ ਵੀ ਰਾਬਤਾ ਕਰੇ ਇਨਸ਼ਾਅੱਲਾ, ਲੈ ਲਾਂਦੇ ਲੈਂਦੇ ਰਹਿੰਦੇ ਹਾਂ ਗਾਂ, ਜਾਂ ਕਿਸੇ ਦੋਸਤ ਦੀ ਨਜ਼ਰ 'ਚ ਹੋਵੇ ਸਰਗੋਧਾ ਸਿੱਲਾਂ ਵਾਲੀ ਮੀਆਂ ਵਾਲੀ ਇਸ ਪਾਸੇ ਜਿੰਨਾ ਇਲਾਕੇ ਨੇ ਇੱਧਰ ਰਾਜ ਸਾਹਿਬ ਜਾਂਦੇ ਰਹਿੰਦੇ ਨੇ। ਮਾਸ਼ਾਅੱਲਾ ਦੋਸਤੋ, ਗਾਂ ਨੂੰ ਬਾਲਟੀਆਂ ਦਾ ਪਾਰ ਨਹੀਂ ਆਉਣ ਲੱਗਾ, ਇਨਸ਼ਾਅੱਲਾ ਇਨਸ਼ਾਅੱਲਾ, ਯਾ ਅੱਲਾ ਜੇ ਸੋਚ ਤਾਂ ਦਿੱਤੀ ਹੈ ਮੇਰੇ ਮੌਲਾ, ਉਸ ਤੋਂ ਵਾਧੂ ਨਿਕਲੇ। ਦੁਆ ਵੀ ਕਰਨੇ ਆ ਦੋਸਤੋ, ਦੁਆ ਗੋਵੀ ਆ, ਕੋਸ਼ਿਸ਼ ਪੂਰੀ ਕਰਨੇ ਆ, ਅੱਲਾ ਪਾਕ ਅੱਗੇ ਵੀ ਅਰਜ਼ ਕਰਨੇ ਆ, ਮਦਦ ਵੀ ਮੰਗਦੇ ਹਾਂ, ਯਾ ਅੱਲਾ ਤੂੰ ਕਰਮ ਕਰ ਛੱਡੀ, ਅਤੇ ਯਾ ਅੱਲਾ ਜਿੱਡੀ ਚੰਗੀ ਕਰਕੇ ਦਿੱਤੀ ਆ ਅੱਲਾ ਪਾਕ, ਇਸ ਤੋਂ ਚੰਗੀ ਬਾਲੀ ਨਿਕਲੇ। ਸਾਨੂੰ ਖੁਸ਼ੀ ਹੁੰਦੀ ਦੋਸਤੋ ਕਿਸੇ ਕੋਲ ਚੰਗਾ ਜਾਨਵਰ ਜਾਂਦਾ, ਸਾਡਾ ਇਤਮਾਦ ਬਹਾਲ ਹੁੰਦਾ, ਸਾਡੀ ਉਹ ਇੱਜ਼ਤ ਹੈ ਜਿੰਨਾ ਚਿਰ ਰਵੇਦਾ, ਜਿੱਥੇ ਜਾਨਵਰ ਜਾਏਦਾ ਆਖੇਦਾ ਯਾਰ ਹੈ ਵੜੈਚਾਂ ਘਰੋਂ ਆਈਏ, ਯਾਰ ਹੈ ਬਾਬਿਆਂ ਦੇ ਘਰੋਂ ਆਈਏ, ਯਾਰ ਹੈ ਮਵੇਸ਼ੀ ਮੰਡੀ ਟੀਵੀ ਚੈਨਲ ਤੋਂ ਆਈਏ ਗਾਂ, ਨਾ ਰਵੇਦਾ ਇਨਸ਼ਾਅੱਲਾ। ਬਹੁਤ ਸ਼ੁਕਰੀਆ ਸਭ ਦੋਸਤਾਂ ਦਾ ਜੀ।
بسم الله الرحمن الرحيم لا اله الا الله محمد رسول الله صلى الله عليه وسلم اللہ پاک اس گڈی نو اللہ پاک اس گڈی دے ڈرائیور نو اللہ پاک اس گڈی جڑا مالے نو اپنے پیارے حبیب دے صدقے خیر و خیریت نال اپنی منزل مقصود تے پہنچائے جناب اسی اے گائے جناب مار محمد سعید صاحب و جناب مار باغ علی صاحب مرحوم جناب مار محمد اجاز صاحب ایم پی اے لیا جناب انہوں نے بھیج رہے ہیں اللہ پاک انہاں گاواں سمیت سائیاں دے ساہ لمے کرے اللہ پاک انہوں نے چگنے نصیب کرے اللہ پاک خیر خیریت نال پہنچائے نے ساری دعا ہے بہت شکریہ جی السلام علیکم
Yeah.